नमस्कार, प्राइम मेकर न्यूज में आपका स्वागत है। खबर गुलाचिका से। शहीद भगत सिंह स्पोर्ट क्लब शादीपुर द्वारा नशे पर अंकुश लगाने के लिए खेल प्रतियोगिता का आयोजन किया गया। इसी क्रिकेट टूर्नामेंट में टोटल 24 टीमों ने भाग लिया। मास्टर भूपेंद्र सिंह ने कहा है कि खेलों के माध्यम से युवा वर्ग को नशे से दूर करने के लिए प्रेरित किया जा रहा है, जिसमें गुलाचिका पुलिस प्रशासन का संपूर्ण सहयोग भी मिला है। क्लब द्वारा चौथे क्रिकेट टूर्नामेंट का आयोजन किया गया, जिसमें प्रथम आने वाले टीम को 41,000 की राशि दी गई। टूर्नामेंट में पहुंचे लोगों को नशे से दूर करने के लिए प्रेरित भी किया जा रहा है। एक तरफ जहां गुलाचिका प्रशासन नशे से दूर करने के लिए लगातार युवाओं को प्रेरित कर रही, तो वही बता दें क्लब भी लगातार टूर्नामेंट करवाकर बच्चों को खेलों के तरफ बढ़ाने के लिए प्रेरित कर रहा, ताकि युवा वर्ग नशे की चपेट से दूर रहे। प्राइम के न्यूज़ के लिए गुरदीप चावा, गुलाचिका। कहना चाहता हूँ कि जो ये मुहिम गांव के लोगों ने मिलकर अपने कीमती समय निकाल कर जो लोगों के ये मैच करा रहे हैं नशे से छुड़ाने के, लोगों को प्रेरित कर रहे हैं, और मैं भी यही कहूंगा कि लोग जो है ना नशे को छोड़ के खेलों की तरफ ध्यान दें और अपना भविष्य सुरक्षित करें। आप हमेशा फील्ड में रहते हो, तो ऐसे कार्यक्रम किन किन गाँव में देखने को मिलते हैं? हाँ, यहाँ हमारे एरिया में खरका में भी हुआ था पीछे प्रोग्राम, हमारे एसपी साहब भी आए थे वहाँ पे, और यहाँ साधुपुर में भी देखने को मिला है, और लोगों को हम भी इस बारे में प्रेरित कर रहे हैं कि ज्यादा से ज्यादा लोगों को खेलों की तरफ प्रोत्साहित करें। इलेक्शन का दौर चल रहा है, तो इसमें किसी तरह की खिलाड़ियों को कोई परमिशन लेने की जरूरत पड़ती है? नहीं, परमिशन तो लेनी अच्छी बात है, और हमने परमिशन देते भी हैं, सरकार की तरफ से ऐसा नहीं है, अभी खेलने में कोई रुकावट है। चुनाव की जो दिशा निर्देश है उनकी पालना करें और क्रिकेट मैच करें, अपना कोई भी खेल है करें उसको कानून के दायरे में। स्पोर्ट क्लब वालों चौथा क्रिकेट टूर्नामेंट जिहड़ा करवाया गया, इस दे विच 24 टीमां ने भाग लिया, जिस दे विच अपना दो टीमां जिहड़ियां ने उह फाइनल दे विच खेडियां ने। बठोई कला जिहड़ी उह जेतू करार होई है, ते फुम्मणवाल जिहड़ी उह सैकंड है। फस्ट जिहड़ा प्राइस सी साडा इहनां नौजवानां ने रख्या 41,000 रुपया सी, सैकंड 21,000 रुपये का इनाम सी। सो 24 टीमां जिहड़ियां ने उह बड़े ही वधिया ढंग दे नाल बहुत अनुशासन दे विच जिहड़ा उह खेडे ने, ते जिहड़े वधाई दे पात्र ने जिहड़ियां टीमां जिहड़ियां फाइनल दे विच ਜਿਹੜੇ ਜਿੱਤੀਆਂ ਨੇ। ਬਠੋਈ ਕਲਾਂ ਦੀ ਟੀਮ ਨੂੰ ਵਧਾਈ ਹੈ, ਅਤੇ ਫੁੰਮਣਵਾਲ ਜਿਹੜੀ ਸੈਕਿੰਡ ਆਈ ਉਹਨੂੰ ਵੀ ਲੱਖ ਲੱਖ ਵਧਾਈ ਹੈ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਆਪਣੇ ਇਲਾਕੇ ਦੇ ਵਿੱਚ? ਕੋਈ ਸਟੇਡੀਅਮ ਨਹੀਂ ਹੈਗਾ। ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਚਾਹੇ 50 ਪਿੰਡਾਂ ਦੇ ਵਿੱਚ ਇੱਕ ਸਟੇਡੀਅਮ ਜਿਹੜਾ ਉਹ ਚੰਗਾ ਵਧੀਆ ਸਟੇਡੀਅਮ ਜਿਹੜਾ ਇੱਕ ਬਣਾਇਆ ਜਾਏ, ਤਾਂ ਕਿ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉੱਥੇ ਪ੍ਰੈਕਟਿਸ ਕਰੇ, ਕਿਉਂਕਿ ਸਾਡੇ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਵੀ ਇਸ ਇਲਾਕੇ ਦੇ ਹੋ, ਸਾਡੇ ਘੱਗਰ ਪਾਰ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ, ਇੱਕ ਬੈਕਵਰਡ ਏਰੀਆ ਜਿਹੜਾ ਉਹਦੇ ਨਾਮ ਦੇ ਨਾਲ ਮਸ਼ਹੂਰ ਹੈ। ਐਜੂਕੇਸ਼ਨ ਦੇ ਪੱਖ ਤੋਂ ਪਲੱਸ ਟੂ ਸਕੂਲ ਅਪਗ੍ਰੇਡ ਹੋ ਚੁੱਕੇ ਨੇ, ਦਾਬਾ ਵੀ, ਮਹਿਮੂਦਪੁਰ ਵੀ, ਪਰ ਜੇ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੈ ਸਿਹਤ ਲਈ ਔਰ ਬੱਚਿਆਂ ਨੂੰ ਸਿੱਧੇ ਨਸ਼ੇ ਤੋਂ ਦੂਰ ਕਰਨ ਲਈ, ਸਿੱਧੇ ਰਸਤੇ ਪਾਉਣ ਲਈ ਗੇਮਾਂ ਦਾ ਜਿਹੜਾ ਬੜਾ ਵੱਡਾ ਸਹਿਯੋਗ ਹੈ। ਉਸ ਤੋਂ ਬਾਅਦ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਿਹੜੀ ਵੀ ਸਰਕਾਰ ਆਵੇ ਜਾਂ ਹੁਣ ਹੈਗੀ ਹੈ, ਵੀ ਸਾਡੇ ਇਲਾਕੇ ਦੇ ਵਿੱਚ 5-5 ਪਿੰਡਾਂ ਦੇ ਵਿੱਚ ਇੱਕ ਸਟੇਡੀਅਮ ਜਿਹੜਾ ਉਹ ਬਣਾਇਆ ਜਾਏ, ਤਾਂ ਕਿ ਬੱਚੇ ਜਿਹੜੇ ਨੇ ਉਹ ਸ਼ਾਮ ਸਵੇਰੇ ਉੱਥੇ ਪ੍ਰੈਕਟਿਸ ਕਰਕੇ ਉਹ ਆਪਣਾ ਨਸ਼ੇ ਤੋਂ ਦੂਰ ਰਹਿਣ ਔਰ ਆਪਣੇ ਸਰੀਰਕ ਜਿਹੜਾ ਉਹਨੂੰ ਤੰਦਰੁਸਤ ਰੱਖਣ ਔਰ ਹਰ ਫੀਲਡ ਦੇ ਵਿੱਚ ਜਿਹੜਾ ਉਹ ਕਾਮਯਾਬ। ਜਿਹੜਾ ਮਾਸਟਰ ਜੀ ਟੂਰਨਾਮੈਂਟ ਕਰਾਇਆ ਗਿਆ, ਇਹਦੇ ਵਿੱਚ ਕਿੰਨੇ ਕਿੰਨੇ ਲੋਕਾਂ ਦਾ ਸਹਿਯੋਗ ਰਿਹਾ, ਕਿਉਂਕਿ ਖਰਚੇ ਬਹੁਤ ਹੁੰਦੇ ਨੇ, ਕਿੱਦਾਂ ਦੀ ਮਾਲੀ ਸਹਾਇਤਾ ਸੀ ਜਿਹੜੀ, ਕਿੱਥੋਂ ਕਿੱਥੋਂ? ਸਭ ਤੋਂ ਵੱਡਾ ਸਹਿਯੋਗ ਜਿਹੜਾ ਉਹ ਸਾਡੇ ਇੱਥੇ, ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਇਹ NRI ਬੱਚੇ ਨੇ ਸਾਡੇ ਸਾਰੇ, ਕੁਛ ਮੇਰੇ ਕੋਲ ਵੀ ਪੜ੍ਹ ਕੇ ਗਏ ਨੇ ਜ਼ਿਆਦਾਤਰ, ਉਹ ਬੱਚੇ ਜਿਹੜੇ ਨੇ ਕੋਈ US ਹੈ, ਕੋਈ ਇਟਲੀ ਹੈ, ਕੋਈ ਕਨੇਡਾ ਹੈ, ਕੋਈ ਮੈਂ ਆਪਣਾ ਪੁਰਤਗਾਲ ਹੈ, ਕੋਈ UK ਹੈ, ਉਹ ਸਾਡੇ NRI ਵੀਰ ਜਿਹੜੇ ਨੇ ਉੱਥੋਂ ਸਹਿਯੋਗ ਕਰਦੇ ਨੇ, ਆਪਣਾ ਜਿਵੇਂ ਆਪਾਂ ਕਹਿੰਦੇ ਨਾ ਦਸਵੰਧ, ਉਹਦੇ ਵਿੱਚੋਂ ਆਪਣਾ ਹਿੱਸਾ ਆਪਣੀ ਕਮਾਈ ਦੇ ਵਿੱਚੋਂ ਕਰਦੇ ਨੇ। ਉਹ ਤਾਂ ਹੀ ਕਰਦੇ ਨੇ ਕਿ ਇਹ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਆਉਣ ਵਾਲੀ ਸਮੇਂ ਦੀ,
ਉਹ ਇੱਕ ਸਿੱਧੇ ਰਸਤੇ 'ਤੇ ਚੱਲ ਪਵੇ ਅਤੇ ਨਸ਼ੇ ਤੋਂ ਦੂਰ ਰਹੇ। ਐੱਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ, ਉਸ ਤੋਂ ਬਾਅਦ ਸਾਡੇ ਇਲਾਕੇ ਦੇ ਜਿਹੜੇ ਸ਼ਾਦੀਪੁਰ ਦੇ ਨਗਰ ਦੇ ਲੋਕ ਨੇ ਉਹ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਕਰਦੇ ਨੇ, ਕੋਈ 21,000 ਨਾਲ, ਕੋਈ 11,000 ਰੁਪਏ ਨਾਲ, ਅਤੇ ਐੱਨ ਆਰ ਆਈ ਵੀਰਾਂ ਦਾ ਸਭ ਤੋਂ ਵੱਡਾ ਸਹਿਯੋਗ ਹੈ ਬੱਚਿਆਂ ਦਾ। ਮਾਸਟਰ ਜੀ, ਕਿੰਨੇ ਚਿਰ ਤੋਂ ਤੁਹਾਡੇ ਪਿੰਡ ਟੂਰਨਾਮੈਂਟ ਹੋ ਰਹੇ ਨੇ ਅਤੇ ਆਉਣ ਵਾਲੇ ਸਮੇਂ 'ਚ ਕੀ ਰਹੂਗਾ ਟੂਰਨਾਮੈਂਟ? ਇਹ ਜਿਹੜਾ ਜੀ ਚੌਥਾ ਟੂਰਨਾਮੈਂਟ ਸੀ ਅੱਜ, ਜਿਹੜਾ ਇਸ ਤੋਂ ਪਹਿਲਾਂ ਅਸੀਂ 1997-98 'ਚ ਵੀ ਬਹੁਤ ਵੱਡੇ ਕਬੱਡੀ ਕੱਪ ਕਰਵਾਏ ਨੇ, ਸਾਡੇ ਕੁਸ਼ਤੀਆਂ ਹੁੰਦੀਆਂ ਰਹਿੰਦੀਆਂ ਨੇ, ਹੋਰ ਐਕਟੀਵਿਟੀ ਗੇਮਾਂ ਦੀਆਂ ਹੁੰਦੀਆਂ ਰਹਿੰਦੀਆਂ ਨੇ। ਇਹ ਚੌਥਾ ਕ੍ਰਿਕਟ ਟੂਰਨਾਮੈਂਟ ਹੈ। ਅਸੀਂ ਉਮੀਦ ਕਰਦੇ ਹਾਂ ਇਹਨਾਂ ਬੱਚਿਆਂ ਤੋਂ, ਜਿਵੇਂ ਇਹਨਾਂ ਨੇ ਹੁਣ ਬੜੇ ਸੁਚੱਜੇ ਢੰਗ ਦੇ ਨਾਲ ਰਲ ਮਿਲ ਕੇ ਕ੍ਰਿਕਟ ਟੂਰਨਾਮੈਂਟ ਕਰਵਾਇਆ, ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਇਸ ਤੋਂ ਵੀ ਵੱਡਾ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਉਣਗੇ, ਇਹਨਾਂ ਬੱਚਿਆਂ ਤੋਂ ਇਹੀ ਆਸ।